ਸਾਡੇ YouTube ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵਾਂ ਹੀ ਪ੍ਰੋਡਕਟ ਜਿਹਦੇ ਬਾਰੇ ਤੁਹਾਨੂੰ ਅਸੀਂ ਅੱਜ ਦੱਸਾਂਗੇ ਵੀਡੀਓ ਵਿੱਚ ਡਿਟੇਲ ਵਿੱਚ। ਅਤੇ ਇਸ ਪ੍ਰੋਡਕਟ ਦਾ ਨਾਮ ਹੈ ਸ਼ਰਕਾ ਫਰੋਲ ਬੈਲਟ, ਜੋ ਕਿ ਸਾਡੇ ਕੋਲ 2.50 kg ਦੀ ਹੈ। ਅਤੇ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਪਾਇਆ ਜਾਂਦਾ ਹੈ। ਇਹਨੂੰ ਐਨੀਮਲ ਫੀਡ ਸਪਲੀਮੈਂਟ ਵੀ ਕਿਹਾ ਜਾਂਦਾ ਆ। ਇਹਦੇ ਵਿੱਚ ਵਿਟਾਮਿਨ, ਆਇਰਨ, ਕੋਪਰ, ਕੈਲਸ਼ੀਅਮ ਦੇ ਅਤੇ ਇਹਦੇ ਨਾਲ ਇਸ ਦੇ ਨਾਲ ਨਾਲ ਜਿਹੜੇ ਲੀਵਰ ਨੂੰ ਤੰਦਰੁਸਤ ਰੱਖਦੇ ਆ ਉਹ ਵੀ ਤੱਤਵ ਪਾਏ ਜਾਂਦੇ ਆ। ਇਹ ਓਲੰਪਿਕ ਕੰਪਨੀ ਦੀ ਆਉਂਦੀ ਆ ਅਤੇ ਇਹਦੇ ਬਹੁਤ ਸਾਰੇ ਫਾਇਦੇ ਆ। ਇਹਨੂੰ ਵੱਖ ਵੱਖ ਤਰੀਕਿਆਂ ਨਾਲ ਤੁਸੀਂ ਯੂਜ਼ ਕਰ ਸਕਦੇ ਆ, ਜਿੱਦਾਂ ਕਿ ਤੁਸੀਂ ਇਸ ਨੂੰ ਦਿਨ ਵਿੱਚ 2 ਵਾਰੀ ਦੇ ਸਕਦੇ ਆ। ਤੁਸੀਂ ਜਾਂ ਤਾਂ ਉਹਨੂੰ ਕਿਸੇ ਪੇੜੇ ਵਿੱਚ ਦੇ ਸਕਦੇ ਆ, ਜਾਂ ਤੁਸੀਂ ਉਹਨੂੰ ਹਰੇ ਚਾਰੇ ਵਿੱਚ ਮਿਲਾ ਕੇ ਦੇ ਸਕਦੇ ਆ। ਜੇ ਤੁਸੀਂ ਪਸ਼ੂ ਨੂੰ ਕੋਈ ਤਾਰਾ ਮੀਰਾ ਖੁਰਾਕ ਦਿੰਦੇ ਆ ਜਾਂ ਕੋਈ ਫੀਡ ਦਿੰਦੇ ਆ ਉਸ ਵਿੱਚ ਲਾ ਕੇ ਵੀ ਇਸਨੂੰ ਦੇ ਸਕਦੇ ਆ। ਇਹਦੇ ਵਿੱਚ ਇਹਨਾਂ ਨੇ ਇੱਥੇ ਮੈਂਸ਼ਨ ਕੀਤਾ ਹੋਇਆ ਇਹਦੇ ਵਿੱਚ ਰਿਕਮੈਂਡ ਵੀ ਇਹਦੀ ਯੂਜਸ ਕਿੰਨੀ ਕਿੰਨੀ ਆ। ਜੇ ਤੁਹਾਡੇ ਕੋਲ ਛੋਟੀ ਮੱਝ ਹੈ ਤਾਂ ਮੱਝ ਹੈ ਜਾਂ ਕਾਂ ਗਾਂ ਹੈ ਜਾਂ ਘੋੜਾ ਹੈ ਉਸਨੂੰ 30 ਤੋਂ 50 ਗ੍ਰਾਮ ਡੇਲੀ ਦੇਣੀ ਆ। ਜੇ ਤੁਹਾਡੇ ਕੋਲ ਉਸ ਤੋਂ ਛੋਟਾ ਜਾਨਵਰ ਆ, ਕਲੈਬ ਆ ਜਾਣੀ ਸ਼ੀਪ ਆ, ਬੱਕਰੀ ਆ, ਕਿਸੇ ਕੋਲ ਭੇਡ ਵਾ, ਤਾਂ ਉਹਨੂੰ 10 ਤੋਂ 15 ਗ੍ਰਾਮ ਦੇਣੀ ਆ। ਜੇ ਕਿਸੇ ਕੋਲ ਊਠ ਵਾ, ਜਿੱਦਾਂ ਆਪਣੇ ਇੱਥੇ ਪੰਜਾਬ ਵਿੱਚ ਤਾਂ ਬਹੁਤ ਘੱਟ ਦੇਖਣ ਨੂੰ ਮਿਲਦਾ, ਪਰ ਰਾਜਸਥਾਨ ਜਾਂ ਕੁਛ ਲੋਕ ਜਿਹੜੇ ਸ਼ੌਕੀਨ ਆ ਉਹ ਰੱਖਦੇ ਆ, ਉਹਨਾਂ ਦੇ ਵਾਸਤੇ ਵੀ ਨੇ ਡੋਜ਼ ਜਿਹੜੀ ਮੈਂਸ਼ਨ ਕੀਤੀ 10 ਗ੍ਰਾਮ 100 kg ਵੇਟ। ਜਿਹੜਾ ਜੇ ਊਠ ਦਾ ਭਾਰ 100 kg ਆ ਉਹਦਾ ਅੱਬਲ ਤਾਂ ਅਪਰੋਕਸੀਮੇਟਲੀ ਭਾਰ ਥੋੜ੍ਹਾ ਵੱਧ ਹੋ ਜਾਂਦਾ ਉਸ ਹਿਸਾਬ ਨਾਲ ਜਿਹੜੀ ਆ। ਅਤੇ ਇਹਨੀ ਸਵਾਈਨ ਅਡਲਟ ਜਿਹੜੀ ਡੋਜ਼ ਦੱਸੀ ਆ 25 ਤੋਂ 30 ਗ੍ਰਾਮ ਡੇਲੀ ਆ। ਗਰੋਲ ਵਾਸਤੇ ਉਹ ਹੁੰਦੇ ਆ ਜਿੱਦਾਂ ਕਿ ਜਿਹੜੇ ਛੋਟੇ ਪਸ਼ੂ ਹੁੰਦੇ ਜਿਹੜੇ ਤਾਜ਼ਾ ਤਾਜ਼ਾ ਸੋਏ ਹੁੰਦੇ ਆ ਉਹਨਾਂ ਵਾਸਤੇ 5 ਤੋਂ 10 ਗ੍ਰਾਮ ਦੇ ਸਕਦੇ ਆ। ਇਹਦੇ ਵਿੱਚ ਇਸ ਦੇ ਨਾਲ ਨਾਲ ਦੇਖੋ ਇਹਦੇ ਵਿੱਚ ਬਹੁਤ ਸਾਰੀਆਂ ਮਾਤਰਾ ਹੀ ਦੱਸੀਆਂ ਗਈਆਂ। ਅਤੇ ਇਹਦੇ ਵਿੱਚ ਹੈਗੀ ਕੈਲਸ਼ੀਅਮ ਦਿੱਤਾ ਉਹਨੇ, ਇਹਦੇ ਵਿੱਚ ਉਹਨਾਂ ਦੀ MG ਦੱਸੀ ਹੋਈ ਆ, ਅਤੇ ਨਾਲ ਨਾਲ ਫੋਲਿਕ ਐਸਿਡ ਆ, ਬਾਇਓਟੀਨ ਦਿੱਤਾ ਆ, ਕੈਲਸੀਟ੍ਰੋਲ ਵੀ ਦਿੱਤਾ ਗਿਆ, ਫਲੇਵਰ ਵੀ ਇਹਦੇ ਵਿੱਚ ਪਾਇਆ ਜੋ ਕਿ ਪਸ਼ੂਆਂ ਨੂੰ ਜੋ ਕਿ ਖਾਣ ਵਿੱਚ ਆਸਾਨੀ ਹੋਵੇ। ਕਈ ਪਸ਼ੂ ਦੇਖਦੇ ਆ ਵੀ ਉਹਨਾਂ ਦੀ ਮਨਪਸੰਦ ਆਪਣਾ ਮੂੰਹ ਫੇਰ ਲੈਂਦੇ, ਜਿੱਦਾਂ ਕਿ ਆਪ ਇਨਸਾਨ ਨੂੰ ਵੀ ਹੁੰਦਾ ਕਿ ਕੋਈ ਚੀਜ਼ ਆਪਾਂ ਨਹੀਂ ਪਸੰਦ ਆ, ਨਹੀਂ ਖਾਂਦੇ, ਇਸ ਵਿੱਚ ਇਸ ਤਰ੍ਹਾਂ ਦਾ ਫਲੇਵਰ ਮਾਇਆ ਜੋ ਕਿ ਪਸ਼ੂ ਆਸਾਨੀ ਨਾਲ ਇਸ ਨੂੰ ਸੇਵਨ ਕਰ ਸਕਣ ਅਤੇ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਹੋਵੇ। ਅਤੇ ਇਸ ਦੇ ਨਾਲ ਨਾਲ ਅਸੀਂ ਇਸ ਲਾਭ ਦੇ ਬਾਰੇ ਵੀ ਚਰਚਾ ਕਰਾਂਗੇ। ਲਾਭ ਤੋਂ ਸਭ ਤੋਂ ਪਹਿਲਾਂ ਇਸ ਦਾ ਲਾਭ ਇਹ ਹੈ, ਇਹ ਇੱਕ ਐਨੀਮਲ ਫੀਡ ਸਪਲੀਮੈਂਟ ਮੰਨਿਆ ਜਾਂਦਾ ਹੈ। ਐਨੀਮਲ ਫੀਡ ਸਪਲੀਮੈਂਟ ਦਾ ਇਹ ਚੀਜ਼ ਆ ਕਿ ਪਸ਼ੂ ਦਾ ਪੇਟ ਵੀ ਭਰ ਜਾਂਦਾ ਇਸ ਨੂੰ ਖਾ ਕੇ। ਕਈ ਪਸ਼ੂ ਦੇ ਇਹਦੇ ਸੈਟਿਸਫਾਈ ਨਹੀਂ ਹੁੰਦੇ ਆ, ਤੁਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਚਾਰਾ ਖਿਲਾ ਦਿਓ, ਲੇਕਿਨ ਇਹ ਨਾਲ ਦੇਣ ਨਾਲ ਉਹਨਾਂ ਦਾ ਇੱਕ ਤਰ੍ਹਾਂ ਦਾ ਸਰਟੀਫਿਕੇਸ਼ਨ ਪੇਟ ਦੀ ਹੋ ਜਾਂਦੀ ਆ। ਅਤੇ ਨਾਲ ਨਾਲ ਇਹ ਤਾਕਤ ਦਿੰਦਾ ਸਰੀਰ ਨੂੰ, ਉਹਨਾਂ ਨੂੰ ਜਿੱਦਾਂ ਤੁਸੀਂ ਦੇਖਦੇ ਬਹੁਤ ਸਾਰੇ ਲੋਕ ਉਹਨਾਂ ਨੂੰ ਕੋਈ ਹਾਂਜੀ ਜਿੱਦਾਂ ਕਿ ਅਸੀਂ ਦੇਖਦੇ ਹਾਂ ਨਾ ਸ਼ਾਰਕਾ ਫਰੋਲ ਜਿਹੜੀ ਬੈਟ ਆ ਇਹਦੇ ਬਹੁਤ ਸਾਰੇ ਫਾਇਦੇ ਆ। ਇਹਦੇ ਵਿੱਚ ਪਸ਼ੂਆਂ ਦਾ ਢਿੱਡ ਭਰ ਜਾਂਦਾ ਸੀ ਨਾਲ ਨਾਲ ਜੋ ਕਿ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ। ਅਤੇ ਇਸ ਦੇ ਨਾਲ ਨਾਲ ਉਹਨਾਂ ਦੀ ਬੋਡੀ ਨੂੰ ਤਾਕਤ ਮਿਲਦੀ ਆ, ਅਤੇ ਉਹਨਾਂ ਦੀ ਜਿਹੜੀ ਪਾਚਨ ਸ਼ਕਤੀ ਉਹ ਮਜ਼ਬੂਤ ਹੁੰਦੀ ਆ। ਅਤੇ ਇਸ ਦੇ ਨਾਲ ਨਾਲ ਇਸਦੇ ਬਹੁਤ ਸਾਰੇ ਹੋਰ ਵੀ ਫਾਇਦੇ ਇਸ ਨੂੰ ਜੋੜ ਕੇ ਅਸੀਂ ਦੇਖਦੇ ਹਾਂ। ਅਤੇ ਜੋ ਕਿ ਇਹਨਾਂ ਵਿੱਚ ਪਸ਼ੂਆਂ ਵਿੱਚ ਕਾਫੀ ਤਰ੍ਹਾਂ ਦੀ ਸਮੱਸਿਆ ਆ ਜਾਂਦੀਆਂ, ਜਿੱਦਾਂ ਕਿ ਉਹਨਾਂ ਨੂੰ ਬਹੁਤ ਜਲਦੀ ਬਿਮਾਰ ਹੋ ਜਾਂਦੇ ਜੇ ਤੁਸੀਂ ਇਹਦੀ ਰੈਗੂਲਰ ਫੀਡ ਸਪਲੀਮੈਂਟ ਦੇ ਤੌਰ 'ਤੇ ਦਿੰਦੇ ਆ ਤਾਂ ਇਸ ਨੂੰ। ਅਤੇ ਉਹਨਾਂ ਦੇ ਵਿੱਚ ਕੈਲਸ਼ੀਅਮ ਦੀ ਕਮੀ ਦੂਰ ਹੋ ਜਾਂਦੀ, ਉਹਨਾਂ ਨੂੰ ਕੋਈ ਵੀ ਜਿਹੜੇ ਤੁਸੀਂ ਟੀਕੇ ਲਗਾਉਂਦੇ ਆ ਜਿੱਦਾਂ ਕਿ ਉਹ ਲੋੜ ਨਹੀਂ ਪੈਂਦੀ ਹੈਗੀ। ਕਿ ਤੁਸੀਂ ਦੇਖਦੇ ਆ ਬਹੁਤ ਸਾਰੇ ਜਿਹੜੇ ਦੁੱਧ ਦਾ ਵਪਾਰ ਕਰਨ ਵਾਲੇ ਆ
ਡੇਅਰੀ ਫਾਰਮ ਵਾਲੇ ਆ ਉਹਨਾਂ ਕੋਲ ਬਹੁਤ ਸਾਰੀਆਂ ਕੈਲਪ ਜੈਲ, ਕੋਈ ਟੀਕੇ, ਤਾਕਤ ਦੇ ਟੀਕੇ, ਉਹ ਸਾਰੇ ਲੈ ਕੇ ਜਾਂਦੇ ਆ, ਅਤੇ ਉਸ ਨਾਲ ਇਹਨਾਂ ਦੀ ਵਰਤੋਂ ਵੀ ਘੱਟ ਜਾਂਦੀ ਆ, ਅਤੇ ਇਸ ਦੇ ਨਾਲ ਤੁਸੀਂ ਜੇ ਤੁਸੀਂ ਇਹ ਰੈਗੂਲਰ ਪਾਓਗੇ ਤੁਹਾਨੂੰ ਬਹੁਤ ਸਾਰੇ ਲਾਭ ਮਿਲੂੰਗੇ, ਅਤੇ ਤੁਸੀਂ ਇਹਨੂੰ ਰੈਗੂਲਰ ਪਾ ਸਕਦੇ ਆ ਡੇਲੀ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਹਾਂ ਜੋ ਵੀ ਇਹਨੇ ਰਿਕਮੈਂਡੇਸ਼ਨ ਯੂਜ਼ਰ ਲਿਖੀ ਆ। ਬਾਕੀ ਜੇ ਤੁਸੀਂ ਇਸ 'ਚ ਘੱਟ ਵੱਧ ਵਰਤੋਂ ਕਰਨੀ ਹੈ ਤੁਸੀਂ ਆਪਣੇ ਕਿਸੇ ਲੋਕਲ ਡਾਕਟਰ ਜਾਂ ਤੁਸੀਂ ਚੰਗੇ ਡਾਕਟਰ ਕੋਲ ਉੱਥੇ ਉਹਨਾਂ ਨੂੰ ਕੰਸਲਟ ਕਰ ਲਓ, ਉਹਨਾਂ ਤੋਂ ਪੁੱਛ ਕੇ ਵੀ ਇਹਦੀ ਸਲਾਹ ਲੈ ਕੇ ਵੀ ਕਰ ਸਕਦੇ ਆ। ਅਤੇ ਇਸ ਦੇ ਨਾਲ ਨਾਲ ਅਤੇ ਇਹਦਾ ਜਿਹੜਾ ਰੇਟ ਆ ਉਹ ਵੀ ਬਹੁਤ ਜੈਨੂਅਲ ਜਿਹਾ ਆ, ਜੋ ਕਿ 300 ਕਰੀਬ ਦੇ ਵਿੱਚ ਮਿਲ ਜਾਂਦੀ ਹੈ ਮਾਰਕੀਟ ਵਿੱਚ, ਔਨਲਾਈਨ ਵੀ ਤੁਸੀਂ ਲੈ ਸਕਦੇ ਆ। ਅਤੇ ਇਸ ਨਾਲ ਬਹੁਤ ਸਾਰੇ ਹੀ ਲੋੜਾਂ ਪੂਰੀਆਂ ਹੁੰਦੀਆਂ ਹਨ, ਅਤੇ ਇਸ ਦੇ ਬਹੁਤ ਸਾਰੇ ਹੀ ਫਾਇਦੇ ਆ। ਸਾਡੀ ਯੂਟਿਊਬ ਵੀਡੀਓ ਨੂੰ ਤੁਸੀਂ ਤੁਹਾਨੂੰ ਕੋਈ ਵੀ ਸਾਡੀ ਯੂਟਿਊਬ ਵੀਡੀਓ ਵਿੱਚ ਕੁਛ ਵੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਕੁਛ ਨਹੀਂ ਇਸ ਦੇ ਬਾਰੇ ਸਮਝ ਲੱਗੀ ਤਾਂ ਤੁਹਾਨੂੰ ਕਮੈਂਟ ਕਰ ਸਕਦੇ, ਪੁੱਛ ਸਕਦੇ ਆ। ਅਤੇ ਇਸ ਦੇ ਨਾਲ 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 ਅਤੇ ਤੁਸੀਂ ਸਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਅਸੀਂ ਇੱਕ ਲਿੰਕ ਸ਼ੇਅਰ ਕਰਾਂਗੇ ਤੁਸੀਂ, ਜੋ ਕਿ ਸਾਨੂੰ ਸਾਡਾ ਕਿਸਾਨਾਂ ਕੰਟੈਕਟ ਕਰਕੇ ਇਸ ਦੇ ਬਾਰੇ ਹੋਰ ਮਹੱਤਵਪੂਰਨ ਜਾਣਕਾਰੀ ਲੈ ਸਕਦੇ ਆ। ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਰਿੰਗ ਬਟਨ ਦਬਾਉਣਾ, ਅਤੇ ਤੁਹਾਡਾ ਬਹੁਤ ਹੀ ਧੰਨਵਾਦ।